हाँ जी, किदा सारे? गुड मॉर्निंग सारियां नूं ते वेलकम बैक टू एजे ब्लॉग अनदर वीडियो। ते गाइस, अज असी बनावांगे यूट्यूब वीडियो ब्लॉग बनावांगे अज। ते की करदे पूरे ओही जिद्दां असी डेली बनाउंदे पए आ। ते सवेरे उठिया सीगा, संडे आ ते फिर थोड़ा लेट उठिया ते रोटी खाधी। उस तों बाद ते सवेरे गालां चल पईआं, पापा ने बुलाया, कहिंदे पढ़ना तो बंद किया होया आ ते बारहवीं ते औखा हो जाना बाद च, ते आप ध्यान रख। ते फिर मेरा सवेरे टैसट हो गया, इकनोमिक्स का टैसट लिता मेरा, चलो नंबर सही आ गए, बच गया अज। ते ठीक है, तुहानू हुण दसांगे अगे की करदा। चलो हुण तो की कर रहे तुसी? अभी ब्लॉग शूट हो रहा है। केड़ा ब्लॉग शूट हो रहा है? आज संडे है। अब ब्लॉग दी जगह मां दी हेल्प करो। मां दी हेल्प तां हो जूगी, पर ब्लॉग नाल नाल हेल्प आपां नाल नाल करांगे, पर नाल नाल ब्लॉग साडा शूट होऊगा, क्योंकि आपां ब्लॉग मिस नहीं करना, डेली ब्लॉग बनाना आ। दसो हुण कोई काम जे तुहानू, क्योंकि हां जी हां जी, इत्थे गड्डी तो चल के नीचे ओ आया हुंदा जिहनूं बुलाया सी, कहिंदा आया की गड्डी तो ले जिहनूं बुलाया सी। बाहर जान गर्मी है, बाहर इधर एसी चलता पिया, चलो काम सही है थोड़ा। ते बाहर जान दा बिलकुल जी नहीं, पर जाना पऊगा। दही लैके आना आ, पनीर लैके आना आ। थले आया ही अपन एक बंदा मिलता करके उत्थे ब्लॉग रोकता ही। तो ठीक है, हुण आपां चलदे आ, दही लैके आने, पनीर लैके आने, तुहानूं जांदे मिलदा, तुहानूं अपने शहर दीआं गलियां ही घुमाना। ओके, मैं आके मिलदा तुहानूं उत्थों ही। ठीक है, फिर आपां कुछ अज वधिया जिहा करांगे, वधिया जिहा। ओके हाँ जी, ते दही पनीर आपां लैके आ गए आ। अगे हुण देखदे आं आपां की करदे। एक तां आपां कटिंग कराणी, देखदा अज कराना कि कल कराना। वैसे तां शायद अज करा ही लवां, क्योंकि बाल काफ़ी हो गए वड्डे, ते साडा वी अगे वी बाल आ गए काफ़ी। ते कटिंग अज मैं करा लूँगा शायद, ठीक है थोड़ी देर तकर। ते मम्मा लै आंदा दही पनीर, ते दही मिठा वाला लै के आंदा। उदों मैं पुछा ही, मैं कहा खट्टा वाला दही दे दे, मैं कड़ी कड़ी बनानी है, मैं क्या खट्टा वाला दही दे दे। ते वो कहंदा कहंदा मेरे तो मिठा ही है, ते कहंदा ओ फिर मैं कहा कड़ी लई भरा मिठा चाहिए आ, कहंदा फिर सपरेटे दुध दुध लैके जाना चाहिए, लैके जाना, पता नहीं हुण मैनूं समझ नहीं आया कुछ की सच। नींबू पा लो विच थोड़ा। पता नहीं हुण मिठा मिठा ही मिठी कड़ी बना लो। ਉਹਨੂੰ ਮੈਂ ਕਿਹਾ ਸੀਗਾ ਵੈਸੇ ਤੇ ਕਿ ਖੱਟਾ ਦਹੀਂ, ਅਤੇ ਉਹ ਤੂੰ ਸੀਗਾ ਮਿੱਠਾ, ਹੁਣ ਮੈਂ ਕਰਾਂ। ਮੈਂ ਭਾਈ ਖੱਟਾ ਦਹੀਂ ਦਹੀਂ, ਕਹਿੰਦਾ ਭਾਈ ਖੱਟਾ ਤੋੜਿਆ ਹੁੰਦਾ ਮਿੱਠਾ ਹੁੰਦਾ ਦਹੀਂ, ਅਤੇ ਫਿਰ ਪਨੀਰ ਵੀ ਲੈ ਆਉਂਦਾ ਆ ਅਤੇ ਦਹੀਂ ਵੀ। ਠੀਕ ਆ, ਇਸ ਤੋਂ ਬਾਅਦ ਹੁਣ ਦੇਖਦਾ ਆ ਤਾਂ ਮੈਂ ਕਟਿੰਗ ਕਰਾਉਣ ਸ਼ਾਇਦ ਹੱਲੇ ਜਾਂਦਾ ਕਿ ਥੋੜ੍ਹੀ ਦੇਰ ਤੱਕ ਜਾਂਦਾ, ਅਤੇ ਬਾਕੀ ਅੱਛਾ ਅੱਛਾ ਨਾਈ ਤੋਂ ਮੈਂ ਪੁੱਛਣ ਗਿਆ ਸੀ ਭਾਈ ਤੋਂ, ਨਾਈ ਤੋਂ। ਅਤੇ ਆਹ ਮੇਰੇ ਘਰ ਦੇ ਬਾਹਰ ਹੀ ਆ ਦੁਕਾਨ, ਮੈਂ ਲੱਗ ਗਈ ਅਤੇ ਦੋ ਕੁ ਦਿਨ ਤੋਂ ਕੋਈ ਦੁਕਾਨ ਆ ਸ਼ਾਇਦ ਸੈਲੂਨ, ਯੈਸ ਨਾਈ ਸੈਲੂਨ, ਸੈਲੂਨ ਇਜ਼ ਨੀਅਰ ਬਾਏ ਮਾਈ ਹਾਊਸ, ਨੀਅਰ ਮਾਈ ਹਾਊਸ ਆਏ ਗੋ ਐਂਡ ਕਟਿੰਗ ਕਰਾਈ, ਆਏ ਆਏ ਗੋ ਅਤੇ ਕਟਿੰਗ ਕਰਾ ਕੇ ਆਈ। ਅਰੇ ਕਹਿਣਾ ਕਿਆ ਚਾਹਤੇ ਹੋ? ਮਤਲਬ ਮੈਂ ਜਾਊਂਗਾ ਅਤੇ ਕਟਿੰਗ ਕਰਾ ਕੇ ਆਊਂਗਾ ਥੋੜ੍ਹੀ ਦੇਰ ਤਾਂ ਭਾਈ ਤੋਂ ਹੀ। ਮੈਂ ਪੁੱਛਣ ਗਿਆ ਸੀ, ਕਹਿੰਦਾ ਰਸ਼ ਆ, ਦੋ ਕੁ ਕਟਿੰਗਾਂ ਕਰਨੀਆਂ ਆ ਫਿਰ ਆ ਜੀ, ਤੇ ਆਪਾਂ ਜਾਵਾਂਗੇ। ਬਾਕੀ ਜੇ ਮਿਲਾਇਆ ਭਾਈ ਨਾਲ ਮਿਲਾਵਾਂਗੇ। ਤੇਰਾ ਰਸ਼ ਖਤਮ ਹੋਣਾ, ਤੇਰੇ ਦੋ ਗਾਹਕ ਸੋ ਜਾਣੇ ਆ। ਮੈਂ ਵੀ ਕਰਾਣੀ ਆ ਤੇ ਪਾਪਾ ਨੇ ਵੀ ਕਰਾਣੀ ਆ ਕਟਿੰਗ, ਤੇ ਕਟਿੰਗ ਤਾਂ ਆਪਾਂ ਦੋਵਾਂ ਨੇ ਕਰਾਣੀ ਆ,
ਤੇ ਉਹ ਕਹਿੰਦਾ ਸੀ ਮੇਰੇ ਤੋਂ ਮਤਲਬ ਕਿ ਇੱਕ ਕਟਿੰਗ ਇੱਕ ਇੱਕ ਬੰਦੇ ਦੀ ਕਰਦਾ ਪਿਆ ਸੀ ਤੇ ਇੱਕ ਦੀ ਹੋਰ ਕਰਨੀ ਆ ਤੇ ਮੈਂ ਕਿਹਾ ਇੰਨੀ ਦੇਰ ਤੱਕ ਤਾਂ ਗਾਹਕ ਤੇਰੇ ਸੋ ਜਾਣੇ ਆ ਤੇ ਪਾਪਾ ਨੇ ਫਿਰ ਜਾਣਾ ਹੀ ਨਹੀਂ ਬਾਅਦ 'ਚ ਪਾਪਾ ਨੇ ਕਹਿਣਾ ਵੀ ਚੱਲ ਬਾਹਰ ਜਾਵਾਂਗੇ ਸੰਡੇ ਦਾ ਹੁੰਦਾ ਬੰਦਾ ਥੋੜ੍ਹਾ ਰੈਸਟ ਵੀ ਕਰਦਾ ਆ ਬਾਕੀ ਤਾਂ ਪੂਰੇ ਹਫ਼ਤੇ ਕੰਮ ਕੁੰਮ ਫਿਰ ਅਤੇ ਚਲੋ ਠੀਕ ਆ ਮਿਲਦਾ ਮੈਂ ਤੁਹਾਨੂੰ ਦਿਖਾਊਂਗਾ ਆਪਣਾ ਸੈਲੂਨ ਨੀਅਰ ਮਾਈ ਹਾਊਸ ਕਿ ਠੀਕ ਹੈ ਫਿਰ ਆਪਾਂ ਕਟਿੰਗ ਵਟਿੰਗ ਕਰਾ ਕੇ ਉਸ ਤੋਂ ਬਾਅਦ ਤੁਹਾਨੂੰ ਮਿਲਾਂਗੇ ਜਾਂ ਕਟਿੰਗ ਕਰਾਉਣ ਵੇਲੇ ਤੁਹਾਨੂੰ ਮਿਲੂੰਗਾ ਫਿਰ ਆਪਾਂ ਅੱਗੇ ਨਹਾਵਾਂਗੇ ਫਿਰ ਅਸੀਂ ਆਪਣੀ ਸ਼ਾਇਦ ਪਹਿਲੇ ਮੈਂ ਆਪਣੀ ਮੋਟਰਸਾਈਕਲ ਧੋਵਾਂ ਜਾਂ ਗੱਡੀ ਧੋਵਾਂ ਫਿਰ ਇੱਕੋ ਵਾਰੀ ਨਹਾਊਂਗਾ ਜਾਂ ਸ਼ਾਇਦ ਆਪਾਂ ਆਪ ਨਹਾ ਕੇ ਫਿਰ ਆਪਣੀ ਗੱਡੀ ਨੂੰ ਮੋਟਰਸਾਈਕਲ ਨੂੰ ਵੀ ਨਹਾਵਾਂਗੇ ਅਤੇ ਗੱਡੀ ਨੂੰ ਸੋਰੀ ਹਾਂਜੀ ਅਤੇ ਹੁਣ ਆਪਾਂ ਕਰਦੇ ਪਏ ਸੀ ਥੋੜ੍ਹੀ ਪੜ੍ਹਾਈ ਥੋੜ੍ਹੀ ਕਰ ਰਹੀ ਅਤੇ ਇੰਗਲਿਸ਼ ਦਾ ਪਹਿਲੇ ਮੈਂ ਇਕਨੋਮਿਕਸ ਦਾ ਟੈਸਟ ਦੇ ਦਿੱਤਾ ਸੀ ਸਵੇਰੇ ਅਤੇ ਹੁਣ ਅਸੀਂ ਪੜ੍ਹਾਈ ਕਰ ਰਹੇ ਸਾਨੂੰ ਜਿਹੜੇ ਕੜੀ ਲਈ ਪਕੌੜੇ ਬਣਦੇ ਉਹ ਸਾਨੂੰ ਇੱਦਾਂ ਖਾਣ ਨੂੰ ਮਿਲੇ ਆ ਸਾਡੀ ਮੰਮੀ ਨੇ ਸਾਨੂੰ ਦਿੱਤੇ ਆ ਬੜੇ ਪਿਆਰ ਨਾਲ ਖਾਣ ਨੂੰ ਅਤੇ ਮੈਂ ਤੁਹਾਨੂੰ ਦਿਖਾਉਂਦਾ ਪਕੌੜੇ ਸਾਨੂੰ ਪਕੌੜੇ ਸੌਸ ਥਮਸਅਪ ਵੀ ਮਿਲੀ ਆ ਨਾਲ ਅਤੇ ਪੜ੍ਹਾਈ ਕਰਨ ਦੇ ਫਾਇਦੇ ਆ ਸਾਰੇ ਪੜ੍ਹੋ ਆਪਣੇ ਘਰਦਿਆਂ ਤੋਂ ਫਰਮਾਇਸ਼ਾਂ ਲਓ ਘਰਦਿਆਂ ਨੂੰ ਕਹੋਗੇ ਘਰਦਿਆਂ ਨੂੰ ਫਰਮਾਇਸ਼ ਕਰੋ ਕਿ ਮੈਨੂੰ ਇਹ ਚਾਹੀਦਾ ਉਹ ਖਾਣ ਨੂੰ ਮਿਲੂਗਾ ਹਰੇਕ ਚੀਜ਼ ਮਿਲਦੀ ਹੈ ਜੇ ਬੰਦਾ ਪੜ੍ਹਾਈ ਕਰੇ ਅਤੇ ਪੜ੍ਹਾਈ ਬੜੀ ਫਾਇਦੇਮੰਦ ਆ ਪਰ ਜ਼ਿਆਦਾ ਵੀ ਨਹੀਂ ਕਰਨੀ ਚਾਹੀਦੀ ਜ਼ਿਆਦਾ ਵੀ ਹਾਨੀਕਾਰਕ ਹੁੰਦੀ ਆ ਅਤੇ ਹਾਨੀਕਾਰਕ ਨਹੀਂ ਚਲੋ ਮਜ਼ਾਕ ਕਰ ਰਹੇ ਹਾਂ ਉਹ 'ਤੇ ਖਾ ਕੇ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਦਾ ਅਸੀਂ ਅੱਗੇ ਕੀ ਕਰਾਂਗੇ ਥੋੜ੍ਹੀ ਦੇਰ ਪੜ੍ਹ ਲਈਏ ਫਿਰ ਥੋੜ੍ਹਾ ਖਾ ਪੀ ਲਈਏ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਬਾਏ ਹਾਂਜੀ ਅਤੇ ਹੁਣ ਆਪਾਂ ਚੱਲਦੇ ਹਾਂ ਆਪਣੀ ਕਟਿੰਗ ਕਰਾਉਣ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਆਪਣੇ ਸੈਲੂਨ ਕਟਿੰਗ ਕਰਾਉਣ ਅਤੇ ਉੱਥੇ ਜਾ ਕੇ ਮੈਂ ਤੁਹਾਨੂੰ ਮਿਲੂੰਗਾ ਜੇ ਤਾਂ ਰਸ਼ ਹੋਇਆ ਤਾਂ ਫਿਰ ਨਹੀਂ ਜੇ ਨਾ ਹੋਇਆ ਫਿਰ ਮੈਂ ਤੁਹਾਨੂੰ ਪੱਕਾ ਮਿਲੂੰਗਾ ਅਤੇ ਅੱਗੇ ਦੱਸਦਾ ਮੈਂ ਤੁਹਾਨੂੰ ਜਾ ਕੇ ਕਟਿੰਗ ਕਰਾਉਣ ਵੇਲੇ ਅਤੇ ਪਹਿਲੇ ਤਾਂ ਮੇਰਾ ਸੀਗਾ ਕਿ ਚੱਲ ਮੈਂ 2 ਵਜੇ ਚੱਲ ਜੂੰਗਾ ਜਦੋਂ ਮੈਂ ਪਹਿਲੀ ਕਲਿੱਪ ਬਣਾਈ ਸੀਗੀ ਉਸ ਤੋਂ ਬਾਅਦ ਗਰਮੀ ਬਹੁਤ ਜ਼ਿਆਦਾ ਸੀ ਬਾਹਰ ਅਤੇ ਫਿਰ ਮੇਰਾ ਜਾਣ ਦਾ ਮਨ ਨਹੀਂ ਕੀਤਾ ਅਤੇ ਫਿਰ ਮੈਂ ਥੋੜ੍ਹੀ ਦੇਰ ਆਪਣਾ ਪੜ੍ਹ ਲਿਆ ਸੀਗਾ ਫਿਰ ਉਸ ਤੋਂ ਬਾਅਦ ਥੋੜ੍ਹਾ ਲੇਟ ਲੂਟ ਲਿਆਈ ਰੈਸਟ ਕਰ ਲਈ ਸੀ ਅਤੇ ਹੁਣ ਆਪਾਂ ਚੱਲਦੇ ਹਾਂ ਕਟਿੰਗ ਕਰਾਉਂਦੇ ਹਾਂ ਆਪਣੀ ਠੀਕ ਹੈ ਓਕੇ ਹਾਂਜੀ ਅਤੇ ਮੈਂ ਤਾਂ ਆਇਆ ਸੀਗਾ ਪਰ ਸਲੂਨ ਬੰਦ ਆ ਅਤੇ ਦੇਖਦੇ ਹਾਂ ਫੋਨ ਕਰਕੇ ਜੇ ਤਾਂ ਭਾਈ ਆ ਸਕਦੇ ਆ ਮਤਲਬ ਕਿ ਜੇ ਟਾਈਮ ਲੱਗਣਾ ਫਿਰ ਤਾਂ ਮੈਂ ਚੱਲ ਜੂੰਗਾ ਫਿਰ ਕੱਲ੍ਹ ਨੂੰ ਕਰਾ ਲੂੰਗਾ ਜੇ ਤਾਂ ਆ ਜੂੰਗੇ ਫਿਰ ਕਰਾ ਲੂੰ ਹਾਂਜੀ ਅਤੇ ਆ ਗਿਆ ਵਾਪਸ ਕਹਿੰਦੇ ਫੋਨ ਕੀਤਾ ਸੀਗਾ ਅਤੇ ਭਾਈ ਕਹਿੰਦੇ ਕਿ 20 ਮਿੰਟ ਲੱਗਣੇ ਆ ਤਾਂ ਮੈਂ ਕਿਹਾ ਚੱਲ ਠੀਕ ਆ ਮੈਂ ਹੁਣ ਕੀ ਖੜ੍ਹਾ ਰਹੂੰਗਾ ਅਤੇ ਜਦੋਂ ਆਓਗੇ ਤਾਂ ਮੈਨੂੰ ਫੋਨ ਕਰ ਦਿਓ ਦੇਖਦਾ ਜੇ ਤਦ ਹੋਇਆ ਮਨ ਜਾਣ ਜੂਣ ਦਾ ਫਿਰ ਚੱਲ ਜੂੰਗਾ ਨਹੀਂ ਤਾਂ ਕੱਲ੍ਹ ਨੂੰ ਕਰਾ ਲਾਂਗੇ ਐਡੀ ਕਿਹੜੀ ਗੱਲ ਚਲੋ ਠੀਕ ਆ ਮਿਲਦਾ ਹੁਣ ਮੈਂ ਓਕੇ ਹਾਂਜੀ ਅਤੇ ਭਾਈ ਦਾ ਫੋਨ ਆ ਗਿਆ ਕਟਿੰਗ ਕਰਾਉਣ ਆ ਜਾਓ ਅਤੇ ਮੈਂ ਚੱਲਦਾ ਹੁਣ ਮੈਂ ਕਿਹਾ ਚੱਲ ਕਰਾ ਹੀ ਲੈਂਦੇ ਹਾਂ ਯਾਰ ਕਟਿੰਗ ਕਰਾਉਣੀ ਤਾਂ ਕੱਲ੍ਹ ਵੀ ਕਰਾਉਣੀ ਹੈ ਸੰਡੇ ਆ ਕਰਾ ਲਾ ਫਿਰ ਉਸ ਤੋਂ ਬਾਅਦ ਚੱਲਦਾ ਮੈਂ ਹੁਣ ਅਤੇ ਫਿਰ ਕਟਿੰਗ ਕਰਾਉਣ ਤੋਂ ਬਾਅਦ ਤੁਹਾਨੂੰ ਮਿਲੂੰਗਾ ਦੱਸੂੰਗਾ ਕਿੱਦਾਂ ਦੀ ਹੋਈ ਠੀਕ ਹਾਂਜੀ ਅਤੇ ਕਟਿੰਗ ਆਪਾਂ ਕਰਾ ਲਈ ਆ ਅਤੇ ਕਟਿੰਗ ਦੱਸਿਓ ਕਿੱਦਾਂ ਦੀ ਹੋਈ ਕਮੈਂਟ ਵਿੱਚ ਦੱਸਿਓ ਕਟਿੰਗ ਕਿੱਦਾਂ ਦੀ ਹੋਈ ਆ ਅਤੇ ਬਾਕੀ ਹੁਣ ਘਰ ਜਾ ਕੇ ਮੈਂ ਤੁਹਾਨੂੰ ਅੱਗੇ ਦੱਸੂੰਗਾ ਹੈ ਨਾ ਆਪਾਂ ਹੁਣ ਅੱਗੇ ਦਾ ਪ੍ਰੋਗਰਾਮ ਕਿਉਂਕਿ ਟਾਈਮ ਹੋ ਗਿਆ 7 ਵੱਜਣ ਲੱਗੇ ਆ ਅਤੇ ਅੱਗੇ ਤਾਂ ਮੈਂ ਦੱਸਦਾ ਤੁਹਾਨੂੰ ਪ੍ਰੋਗਰਾਮ ਕੀ ਹੁੰਦਾ ਠੀਕ ਆ ਘਰ ਆ ਕੇ ਮਿਲਦਾ ਮੈਂ ਤੁਹਾਨੂੰ ਠੀਕ ਆ ਓਕੇ ਹਾਂਜੀ ਅਤੇ ਬਾਬੇ ਉਹ ਹੁਣ ਆ ਗਿਆ ਮੈਂ ਘਰ ਕਟਿੰਗ ਕਰਾ ਲਈ ਆ ਠੀਕ ਆ ਅਤੇ ਆਪਾਂ ਹੁਣ ਨਹਾਵਾਂਗੇ ਅਤੇ ਉਸ ਤੋਂ ਬਾਅਦ ਦੇਖਦੇ ਹਾਂ ਆਪਾਂ ਕੀ ਕਰਦੇ ਹਾਂ ਪਹਿਲੇ ਤਾਂ ਆਪਣਾ ਸੀਗਾ ਕਿ ਅਸੀਂ ਮੋਟਰਸਾਈਕਲ ਧੋਵਾਂਗੇ ਅਤੇ ਮੋਟਰਸਾਈਕਲ ਆਪਾਂ ਧੋਤਾ ਨਹੀਂ ਆ ਠੀਕ ਆ ਦੁਪਹਿਰੇ ਮੈਂ ਸੌ ਗਿਆ ਸੀ ਥੋੜ੍ਹੀ ਦੇਰ ਫਿਰ ਉਸ ਤੋਂ ਬਾਅਦ ਕਟਿੰਗ ਕੁਟਿੰਗ ਕਰਾਉਣ ਚੱਲ ਗਿਆ ਅਤੇ ਉੱਥੇ ਘੰਟਾ ਕੁ ਲੱਗ ਗਿਆ ਅੱਧਾ ਘੰਟਾ ਘੰਟਾ ਅਤੇ ਫਿਰ ਜਿਹੜਾ ਦੱਸਿਆ ਸੀ ਭਾਈ ਆਪਣੇ ਜਾਣਦੇ ਹੀ ਆ ਅਤੇ ਸਲੂਨ ਮਤਲਬ ਕਿ ਘਰ ਦੇ ਨਾਲ ਹੀ ਆ ਮੇਰਾ ਘਰ ਦੇ ਨਾਲ ਹੀ ਆ ਮੇਰੇ ਅਤੇ ਉਹ ਭਾਈ ਜਾਣਦੇ ਫਿਰ ਉਹਨਾਂ ਨਾਲ ਗੱਲਾਂ ਗੁੱਲਾਂ ਕਰਨ ਲੱਗ ਪਏ ਅੱਧਾ ਘੰਟਾ ਉੱਥੇ ਲੱਗ ਗਿਆ 15-20 ਮਿੰਟ ਖੜ੍ਹੇ ਰਹੇ ਉੱਥੇ ਗੱਲਾਂ ਗੁੱਲਾਂ ਕਰ ਰਹੇ ਸਾਰੇ ਮੁੰਡੇ ਆਏ ਸੀ ਅਤੇ ਠੀਕ ਆ ਹੁਣ ਆਪਾਂ ਨਹਾਉਂਦੇ ਹਾਂ ਉਸ ਤੋਂ ਬਾਅਦ ਤੁਹਾਨੂੰ ਮਿਲੂੰਗਾ ਮੈਂ ਦੱਸਦਾ ਜੇ ਤਾਂ ਕੁਛ ਅੱਗੇ ਕਰਨ ਲਈ ਹੋਇਆ ਸਾਡੇ ਕੋਲ ਟਾਈਮ ਹੋਇਆ ਕੁਛ ਕਰਨ ਲਈ ਕਰਾਂਗੇ ਓਕੇ ਮੈਂ ਨਹਾ ਕੇ ਮਿਲਦਾ ਤੁਹਾਨੂੰ ਠੀਕ ਹੈ ਯਾਰ ਵਲੌਗ ਨੂੰ ਕਰ ਦਿਓ ਲਾਈਕ ਸ਼ੇਅਰ ਕਰ ਦਿਓ ਵੀਡੀਓ ਨੂੰ ਅਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ ਕਰੋ ਯਾਰ ਥੋੜ੍ਹਾ ਹਾਂਜੀ ਅਤੇ ਬਾਬੇ ਹੁਣ ਆਪਾਂ ਨਹਾ ਲਿਆ ਨਹਾ ਧੋ ਕੇ ਆਪਾਂ ਐਨ ਅਤੇ ਵਾਲ ਥੋੜ੍ਹੇ ਖਿਲਰੇ ਜਿਹੇ ਪਏ ਆ ਹਲੇ ਨਹਾਤਾ ਨਾ ਅਤੇ ਸੈੱਟ ਸੁੱਟ ਨਹੀਂ ਕੀਤੇ ਨਾ ਕੰਘੀ ਕੁੰਘੀ ਵੀ ਨਹੀਂ ਇੱਦੀ ਬਸ ਹੱਥ ਮਾਰ ਲਿਆ ਸੀ ਅਤੇ ਥੋੜ੍ਹੇ ਮਤਲਬ ਖਰਾਬ ਜਿਹੇ ਹੋਏ ਆ ਅਤੇ ਆਪਾਂ ਇਹਨੂੰ ਕਰਾਂਗੇ ਕੱਲ੍ਹ ਨੂੰ
ਤੇ ਨਾ ਲਿਆ ਸੀਗਾ ਇਸ ਵਲੌਗ 'ਚ ਪਤਾ ਮੈਨੂੰ ਥੋੜ੍ਹਾ ਜ਼ਿਆਦਾ ਇੰਟਰਸਟਿੰਗ ਕੁਛ ਸੀਗਾ ਨਹੀਂ ਠੀਕ ਹੈ ਅਤੇ ਬਾਕੀ ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਵਧੀਆ ਅਤੇ ਇੱਕ ਆਪਾਂ ਹੁਣ ਇੱਦਾਂ ਦੀ ਮਤਲਬ ਵੀਡੀਓ ਅੱਗੇ ਆਉਣੀ ਆ ਅਤੇ ਉਹ ਤੁਸੀਂ ਦੇਖਣ ਵਾਲੀ ਆਉਣੀ ਵੀਡੀਓ ਬਸ ਅਤੇ ਉਹਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪਿਆਰ ਦੇਣਾ ਉਸ ਵੀਡੀਓ ਨੂੰ ਤੁਹਾਡੇ ਲਈ ਸਰਪ੍ਰਾਈਜ਼ ਆ ਇੱਕ ਠੀਕ ਆ ਅਤੇ ਠੀਕ ਆ ਮਿਲਦੇ ਹਾਂ ਇੱਦਾਂ ਹੀ ਅਸੀਂ ਅਗਲੀ ਵੀਡੀਓ ਦੇ ਨਾਲ ਓਕੇ ਬਾਏ ਟੇਕ ਕੇਅਰ ਠੀਕ ਹੈ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਲਾਈਕ ਕਰ ਦਿਓ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਯਾਰ ਕਮੈਂਟ ਵੀ ਕਰਿਆ ਕਰੋ ਵਧੀਆ ਵਧੀਆ ਕਮੈਂਟ ਕਾਫੀ ਘੱਟ ਆਉਂਦੇ ਆ ਸ਼ੇਅਰ ਯਾਰ ਤੁਸੀਂ ਕਰਦੇ ਨਹੀਂ ਪਏ ਕਰੋ ਯਾਰ ਪਲੀਜ਼ ਹਾਂ ਸ਼ੇਅਰ ਤਾਂ ਕਰੋ ਯਾਰ ਚਲੋ ਠੀਕ ਆ ਮਿਲਦੇ ਹਾਂ ਆਪਾਂ ਕੱਲ੍ਹ ਮਿਲਦੇ ਓਕੇ ਬਾਏ।